ਦੋਸਤੋ ਇਹ ਇੱਕ ਟਰੀ ਹੈ। ਜੀ ਹਾਂ, ਇਹ ਟਰੀ ਲਿਕੁਇਡ ਫਾਰਮ ਵਿੱਚ ਹੈ। ਇਹ ਚੀਜ਼ ਜੋ ਤੁਸੀਂ ਦੇਖ ਰਹੇ ਹੋ, ਇਹ ਕੋਈ ਟੀਵੀ ਸਕਰੀਨ ਜਾਂ ਫਿਸ਼ ਟੈਂਕ ਨਹੀਂ ਹੈ। ਇਹ ਇੱਕ ਤਰਲ ਰੁੱਖ ਹੈ ਜੋ ਜਿੰਦਾ ਹੈ ਅਤੇ ਸਾਹ ਲੈ ਰਿਹਾ ਹੈ। ਜਿਸ ਨੂੰ ਤੁਸੀਂ ਦੇਖ ਰਹੇ ਹੋ, ਇਹ ਦੁਨੀਆ ਦਾ ਪਹਿਲਾ ਲਿਕੁਇਡ ਟਰੀ ਹੈ ਜੋ ਪੀਣ ਵਾਲੀ ਚੀਜ਼ ਵਾਂਗ ਤਰਲ ਹੈ। ਇਹ ਹੈ ਉਹ ਇਨਸਾਨ ਜਿਸ ਨੇ ਇਸ ਦੀ ਖੋਜ ਕੀਤੀ ਹੈ, ਡਾਕਟਰ ਇਵਾਨ। ਡਾਕਟਰ ਇਵਾਨ ਸਰਬੀਆ ਦੇ ਸਾਇੰਟਿਸਟ ਹਨ। ਵੱਡੇ ਸ਼ਹਿਰਾਂ ਵਿੱਚ ਹਵਾ ਨੂੰ ਸਾਫ਼ ਕਰਨ ਲਈ ਰੁੱਖਾਂ ਦੀ ਬਹੁਤ ਲੋੜ ਹੈ, ਪਰ ਵੱਡੇ ਸ਼ਹਿਰਾਂ ਵਿੱਚ ਰੁੱਖ ਲਾਉਣ ਲਈ ਜਗ੍ਹਾ ਨਹੀਂ ਹੈ, ਕਿਉਂਕਿ ਬਹੁਤ ਸਾਰੀਆਂ ਬਿਲਡਿੰਗਾਂ ਬਣ ਰਹੀਆਂ ਹਨ ਅਤੇ ਸੜਕਾਂ ਦੇ ਕਿਨਾਰਿਆਂ 'ਤੇ ਪੱਕੇ ਫੁੱਟਪਾਥ ਬਣ ਚੁੱਕੇ ਹਨ। ਇਸ ਲਈ ਡਾਕਟਰ ਇਵਾਨ ਬਹੁਤ ਜੀਨੀਅਸ ਆਈਡੀਆ ਲੈ ਕੇ ਆਏ ਹਨ। ਇਹਨਾਂ ਇਸ ਲਿਕੁਇਡ ਟਰੀ ਦੀ ਖੋਜ ਕੀਤੀ ਜਿਸ ਨੂੰ ਬਿਨਾਂ ਮਿੱਟੀ ਤੋਂ ਅਤੇ ਬਿਨਾਂ ਕਿਸੇ ਹੋਰ ਸਹਾਇਤਾ ਤੋਂ ਸਿਰਫ ਇੱਕ ਸਿੰਪਲ ਬੈਂਚ ਦੇ ਉੱਪਰ ਲਗਾਇਆ ਜਾ ਸਕਦਾ ਹੈ। ਇਹ ਇੱਕ ਆਮ ਰੁੱਖ ਵਾਂਗ ਹੀ ਕਾਰਬਨ ਡਾਈਆਕਸਾਈਡ ਲੈਂਦਾ ਹੈ ਅਤੇ ਆਕਸੀਜਨ ਛੱਡ ਕੇ ਹਵਾ ਨੂੰ ਸਾਫ਼ ਕਰਦਾ ਹੈ, ਅਤੇ ਇਹ ਰੁੱਖ ਵਾਂਗ ਹੀ ਹਰਾ ਹੈ। ਪਰ ਰੁੱਖ ਵਾਂਗ ਇਸ ਦੀਆਂ ਨਾ ਤਾਂ ਜੜ੍ਹਾਂ ਹਨ, ਨਾ ਟਹਿਣੀਆਂ ਅਤੇ ਨਾ ਹੀ ਪੱਤੇ ਹੈ। ਇਸ ਨੂੰ ਕਿਹਾ ਜਾਂਦਾ ਹੈ ਦ ਲਿਕੁਇਡ ਟਰੀ। ਇਸ ਨੂੰ ਪਾਣੀ ਦੇ ਵਿਸ਼ੇਸ਼ ਮਿਸ਼ਰਣ ਅਤੇ ਮਾਈਕਰੋ ਅਲਗੀ ਨਾਮਕ ਇੱਕ ਸੀਕ੍ਰੇਟ ਇਨਗਰੀਡੀਐਂਟ ਨਾਲ ਤਿਆਰ ਕੀਤਾ ਜਾਂਦਾ ਹੈ। ਮਾਈਕਰੋ ਅਲਗੀ ਅਸਲ ਵਿੱਚ ਇੱਕ ਤਰ੍ਹਾਂ ਦਾ ਜੀਵ ਹੈ ਜੋ ਪਾਣੀ, ਸੂਰਜ ਦੀ ਰੋਸ਼ਨੀ, ਆਕਸੀਜਨ ਅਤੇ CO2 ਦੁਆਰਾ ਤਿਆਰ ਕੀਤਾ ਜਾਂਦਾ ਹੈ। ਇਸ ਵਿੱਚ ਬਹੁਤ ਸਾਰੇ ਛੋਟੇ-ਛੋਟੇ ਜੀਵ ਹੁੰਦੇ ਹਨ। ਜਦੋਂ ਇਹ ਜੀਵ ਟੈਂਕ ਦੇ ਅੰਦਰ ਸਾਹ ਲੈਂਦੇ ਹਨ ਤਾਂ ਪ੍ਰਦੂਸ਼ਣ ਅੰਦਰ ਲੈ ਕੇ ਤਾਜ਼ੀ ਹਵਾ ਬਾਹਰ ਕੱਢਦੇ ਹਨ। ਲਿਕੁਇਡ ਟਰੀ ਨੂੰ ਬਾਹਰ ਜਾਂ ਅੰਦਰ, ਗਰਮ ਜਾਂ ਸਰਦ, ਹਰ ਜਗ੍ਹਾ ਅਤੇ ਹਰ ਮੌਸਮ ਵਿੱਚ ਲਗਾਇਆ ਜਾ ਸਕਦਾ ਹੈ। ਲਿਕੁਇਡ ਟਰੀ ਹਵਾ ਨੂੰ ਜਿੰਨਾ ਸਾਫ਼ ਕਰੇਗਾ, ਇਸ ਦਾ ਰੰਗ ਓਨਾ ਹੀ ਹਰਾ ਹੁੰਦਾ ਜਾਵੇਗਾ। ਲਿਕੁਇਡ ਟਰੀ ਸ਼ਹਿਰਾਂ ਵਿੱਚ ਪ੍ਰਦੂਸ਼ਣ ਦੀ ਸਮੱਸਿਆ ਦਾ ਹੱਲ ਕਰੇਗਾ ਜਿੱਥੇ ਟਰੀ ਲਗਾਉਣ ਲਈ ਜਗ੍ਹਾ ਨਹੀਂ ਹੈ। ਇੱਕ ਲਿਕੁਇਡ ਟਰੀ ਇੱਕ 20 ਸਾਲ ਦੇ ਪੁਰਾਣੇ ਟਰੀ ਦੇ ਬਰਾਬਰ ਹਵਾ ਸਾਫ਼ ਕਰਦਾ ਹੈ। ਇਸ ਲਈ ਇੱਕ ਰੁੱਖ ਲਗਾ ਕੇ 20 ਸਾਲ ਇੰਤਜ਼ਾਰ ਕਰਨ ਦੀ ਜ਼ਰੂਰਤ ਨਹੀਂ ਹੈ। ਸਿਰਫ ਇੱਕ ਦਿਨ ਵਿੱਚ ਹੀ ਲਿਕੁਇਡ ਟਰੀ ਨੂੰ ਤਿਆਰ ਕੀਤਾ ਜਾ ਸਕਦਾ ਹੈ। ਹਾਂ, ਪਰ ਯਾਦ ਰਹੇ, ਇਹ ਆਈਡੀਆ ਕਿਸੇ ਰੁੱਖ ਦੀ ਜਗ੍ਹਾ ਲਿਕੁਇਡ ਟਰੀ ਨੂੰ ਰਿਪਲੇਸ ਕਰਨ ਦਾ ਨਹੀਂ ਹੈ। ਇਹ ਆਈਡੀਆ ਹੈ ਬੈਂਚ ਰਿਪਲੇਸ ਕਰਨ ਦਾ। ਸਾਨੂੰ ਰੁੱਖਾਂ ਨਾਲ ਤਾਂ ਹਮੇਸ਼ਾ ਹੀ ਪਿਆਰ ਕਰਨਾ ਚਾਹੀਦਾ ਹੈ। ਬੈਂਚ ਜੋ ਹੁਣ ਤੱਕ ਸਿਰਫ ਬੈਠਣ ਲਈ ਹੀ ਵਰਤੇ ਜਾਂਦੇ ਹਨ, ਪਰ ਹੁਣ ਲਿਕੁਇਡ ਟਰੀ ਬੈਂਚ ਬੈਠਣ ਦੇ ਨਾਲ ਟਰੀ ਦੀ ਤਰ੍ਹਾਂ ਹਵਾ ਨੂੰ ਸਾਫ਼ ਕਰਨਗੇ ਅਤੇ ਇਸ ਦੇ ਨਾਲ ਫੋਨ ਵੀ ਚਾਰਜ ਹੋਣਗੇ। ਇਹ ਸੱਚ ਹੈ ਕਿ ਡਾਕਟਰ ਇਵਾਨ ਦੀ ਇੱਕ ਜੀਨੀਅਸ ਡਿਸਕਵਰੀ ਹੈ। ਅੱਜ ਇਹ ਲਿਕੁਇਡ ਟਰੀ ਸਿਰਫ ਸਰਬੀਆ ਵਿੱਚ ਹੈ, ਪਰ ਜਲਦ ਹੀ ਇਹ ਪੈਰਿਸ, ਨਿਊਯਾਰਕ, ਨਿਊ ਦਿੱਲੀ ਵਿੱਚ ਹੋਵੇਗਾ, ਕਿਉਂਕਿ ਸ਼ਹਿਰਾਂ ਵਿੱਚ ਜਿੱਥੇ ਰੁੱਖ ਨਹੀਂ ਲਗਾਏ ਜਾ ਸਕਦੇ, ਉੱਥੇ ਬੈਂਚ ਉੱਪਰ ਲਿਕੁਇਡ ਟਰੀ ਤਾਂ ਲਗਾਏ ਹੀ ਜਾ ਸਕਦੇ ਹਨ। ਇਹ ਹਨ ਇੰਗਲੈਂਡ ਦੇ ਡੇਵਿਡ ਲੈਟੀਮਰ। ਡੇਵਿਡ ਲੈਟੀਮਰ ਨੇ 1960 ਵਿੱਚ ਇੱਕ ਵੱਡੇ ਸਾਈਜ਼ ਦੀ ਗਲਾਸ ਦੀ ਬੋਤਲ ਵਿੱਚ ਕੁਝ ਪਲਾਂਟਸ ਲਗਾਏ ਸਨ, ਪਰ ਡੇਵਿਡ ਨੇ ਕਦੀ ਸੋਚਿਆ ਨਹੀਂ ਸੀ ਕਿ ਉਸ ਦਾ ਇਹ ਆਈਡੀਆ ਆਉਣ ਵਾਲੇ ਸਮੇਂ ਵਿੱਚ ਕਦੀ ਕੇਸ ਸਟੱਡੀ ਵਿੱਚ ਬਦਲ ਜਾਵੇਗਾ, ਜੋ ਡੇਵਿਡ ਨੂੰ ਸਾਰੀ ਦੁਨੀਆ ਵਿੱਚ ਮਸ਼ਹੂਰ ਕਰ ਦੇਵੇਗਾ। ਪਰ ਇਸ ਸਭ ਵਿੱਚ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ 1960 ਤੋਂ ਬਾਅਦ ਇਸ ਬੋਤਲ ਨੂੰ ਸਿਰਫ ਇੱਕ ਵਾਰ 1972 ਵਿੱਚ ਖੋਲ੍ਹਿਆ ਗਿਆ ਅਤੇ ਪਾਣੀ ਦਿੱਤਾ ਗਿਆ। ਇਸ ਤੋਂ ਬਾਅਦ ਅੱਜ ਤੱਕ ਇਸ ਬੋਤਲ ਨੂੰ ਨਾ ਤਾਂ ਖੋਲ੍ਹਿਆ ਗਿਆ ਅਤੇ ਨਾ ਹੀ ਪਾਣੀ ਦਿੱਤਾ ਗਿਆ ਹੈ। ਇਹ ਕਿਵੇਂ ਹੋ ਸਕਦਾ ਹੈ? ਬਿਨਾਂ ਹਵਾ ਤੋਂ, ਬਿਨਾਂ ਪਾਣੀ ਤੋਂ, ਬਿਨਾਂ ਖੁਰਾਕ ਤੋਂ ਇਹ ਪਲਾਂਟ ਜਿੰਦਾ ਕਿਵੇਂ ਹੈ ਇੰਨੇ ਸਾਲਾਂ ਤੱਕ? ਇਸ ਵੀਡੀਓ ਵਿੱਚ ਤੁਹਾਨੂੰ ਦੱਸਦੇ ਹਾਂ। ਡੇਵਿਡ ਵੱਲੋਂ ਤਿਆਰ ਕੀਤੀ ਗਈ ਇਸ ਬੋਤਲ ਨੂੰ ਸੈਲਫ ਸਸਟੇਨਿੰਗ ਸੀਲਡ ਇਕੋਸਿਸਟਮ ਸਟੱਡੀ ਨਾਲ ਜਾਣਿਆ ਜਾਂਦਾ ਹੈ। ਇਸ ਵਿਧੀ ਨੂੰ ਟੈਰੇਰੀਅਮ ਕਿਹਾ ਜਾਂਦਾ ਹੈ। ਕਹਾਣੀ ਸ਼ੁਰੂ ਹੁੰਦੀ ਹੈ 1960 ਵਿੱਚ, ਜਦੋਂ ਡੇਵਿਡ ਆਪਣੇ ਘਰ ਦੀਆਂ ਪੌੜੀਆਂ ਵਿੱਚ ਬੈਠੇ ਸਨ ਤੇ ਅਚਾਨਕ ਉਸ ਦੀ ਨਜ਼ਰ ਇੱਕ 10 ਗੈਲਨ ਦੀ ਗਲਾਸ ਦੀ ਬੋਤਲ 'ਤੇ ਪਈ। ਉਸ ਨੂੰ ਆਈਡੀਆ ਆਇਆ ਕਿਉਂ ਨਾ ਇਸ ਬੋਤਲ ਵਿੱਚ ਕੁਝ ਪਲਾਂਟਸ ਲਗਾ ਕੇ ਇੱਕ ਬੋਤਲ ਗਾਰਡਨ ਤਿਆਰ ਕੀਤਾ ਜਾਵੇ। ਡੇਵਿਡ ਨੇ ਇਸ ਬੋਤਲ ਵਿੱਚ ਕੁਝ ਕੰਪੋਸਟ ਪਾਇਆ ਅਤੇ ਇੱਕ ਪੈਰੀਨੀਅਲ ਸਪਾਈਡ ਵੋਟਸ, ਜੋ ਕਿ ਇੰਡੋਰ ਪਲਾਂਟਸ ਦੀ ਵੈਰਾਈਟੀ ਹੁੰਦੀ ਹੈ, ਲਗਾ ਦਿੱਤਾ। ਇਸ ਵਿੱਚ ਕੁਝ ਪਾਣੀ ਪਾਇਆ ਤੇ ਇਸ ਨੂੰ ਸੀਲ ਕਰ ਦਿੱਤਾ। ਇਸ ਤੋਂ 12 ਸਾਲਾਂ ਬਾਅਦ 1972 ਵਿੱਚ ਇਸ ਪਲਾਂਟ ਨੂੰ ਜੋ ਪਾਣੀ ਦਿੱਤਾ ਗਿਆ ਸੀ, ਇਹ ਪਲਾਂਟ ਉਸ ਪਾਣੀ ਦੀ ਬਹੁਤ ਮੈਨੇਜ ਤਰੀਕੇ ਨਾਲ ਵਰਤੋਂ ਕਰਦਾ ਹੈ। ਇਸ ਪਲਾਂਟ ਦੀਆਂ ਜੜ੍ਹਾਂ ਵਿੱਚ ਜੋ ਕੰਪੋਸਟ ਦਾ ਮਿਕਸਚਰ ਹੈ, ਉਹ ਪਾਣੀ ਨੂੰ ਸੋਖ ਲੈਂਦਾ ਹੈ, ਜਿਸ ਦੇ ਨਾਲ ਹੀ ਮਿਕਸਚਰ ਵਿੱਚ ਮੌਜੂਦ ਨਿਊਟ੍ਰੀਐਂਟਸ ਵੀ ਪਲਾਂਟ ਤੱਕ ਪਹੁੰਚ ਜਾਂਦੇ ਹਨ। ਵਾਟਰ ਟ੍ਰਾਂਸਫਰੈਂਸ ਪ੍ਰੋਸੈਸ ਦੀ ਵਜ੍ਹਾ ਨਾਲ ਵਾਟਰ ਦੁਬਾਰਾ ਪੱਤਿਆਂ ਵਿੱਚੋਂ ਬਾਹਰ ਆ ਜਾਂਦਾ ਹੈ ਅਤੇ ਬੋਤਲ ਵਿੱਚ ਜੋ ਹਵਾ ਮੌਜੂਦ ਹੈ ਉਸ ਨਾਲ ਮਿਕਸ ਹੋ ਜਾਂਦਾ ਹੈ। ਬੋਤਲ ਸੀਲ ਹੋਣ ਕਾਰਨ ਇਹ ਮੋਇਸਚਰ ਬਾਹਰੀ ਹਵਾ ਦੇ ਕੰਟੈਕਟ ਵਿੱਚ ਨਹੀਂ ਆਉਂਦਾ ਤੇ ਵਾਪਸ ਜਾ ਕੇ ਕੰਪੋਜ਼ਡ ਮਿਕਸਚਰ ਵਿੱਚ ਮਿਲ ਜਾਂਦਾ ਹੈ। ਇਹ ਇਸ ਤਰ੍ਹਾਂ ਹੈ ਜਿਵੇਂ ਵੈਦਰ ਵਿੱਚ ਲੋੜ ਪੈਣ 'ਤੇ ਬਾਰਿਸ਼ ਹੋ ਜਾਂਦੀ ਹੈ। ਇਹ ਵਾਟਰ ਸਾਈਕਲ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ। ਕਿਉਂਕਿ ਬੋਤਲ ਗਲਾਸ ਦੀ ਹੈ, ਲਾਈਟ ਈਜ਼ਲੀ ਪੱਤਿਆਂ ਤੱਕ ਪਹੁੰਚ ਜਾਂਦੀ ਹੈ। ਲਾਈਟ ਪੱਤਿਆਂ ਤੱਕ ਪਹੁੰਚ ਜਾਂਦੀ ਹੈ ਤਾਂ ਇਸ ਕਾਰਨ ਪਲਾਂਟ ਫੋਟੋਸਿੰਥਸਿਸ ਵੀ ਕਰ ਲੈਂਦਾ ਹੈ ਅਤੇ ਆਪਣੇ ਲਈ ਜ਼ਰੂਰੀ ਖੁਰਾਕ ਬਣਾ ਲੈਂਦਾ ਹੈ। ਹੁਣ ਤੁਸੀਂ ਸੋਚਦੇ ਹੋਵੋਗੇ, ਪਾਣੀ ਦਾ ਤੇ ਖੁਰਾਕ ਦਾ ਤਾਂ ਹੋ ਗਿਆ, ਪਰ ਬੋਤਲ ਸੀਲ ਹੋਣ ਕਾਰਨ ਪਲਾਂਟ ਹਵਾ ਕਿੱਥੋਂ ਲੈਂਦਾ ਹੋਵੇਗਾ? ਇਹ ਤਾਂ ਸਾਰੇ ਜਾਣਦੇ ਹਨ ਕਿ ਪਲਾਂਟਸ ਹਵਾ ਵਿੱਚੋਂ ਕਾਰਬਨ ਡਾਈਆਕਸਾਈਡ ਲੈਂਦੇ ਹਨ ਅਤੇ ਆਕਸੀਜਨ ਛੱਡਦੇ ਹਨ। ਇਸ ਸੀਲ ਬੋਤਲ ਦੇ ਅੰਦਰ ਕਾਰਬਨ ਡਾਈਆਕਸਾਈਡ ਬਣਨ ਦਾ ਵੀ ਸੋਰਸ ਮੌਜੂਦ ਹੈ। ਜਿਵੇਂ ਜਿਵੇਂ ਪਲਾਂਟ ਗਰੋ ਕਰਦਾ ਹੈ, ਇਸ ਦੇ ਪੱਤੇ ਝੜਦੇ ਹਨ। ਇਹਨਾਂ ਝੜੇ ਹੋਏ ਪੱਤਿਆਂ ਨੂੰ ਬੋਤਲ ਦੇ ਅੰਦਰ ਪਲਾਂਟ ਦੀਆਂ ਜੜ੍ਹਾਂ ਵਿੱਚ ਮੌਜੂਦ ਬੈਕਟੀਰੀਆ ਸੜਾਉਣਾ ਸ਼ੁਰੂ ਕਰ ਦਿੰਦਾ ਹੈ। ਇਸ ਪ੍ਰੋਸੈਸ ਦੀ ਵਜ੍ਹਾ ਕਾਰਨ ਕਾਰਬਨ ਡਾਈਆਕਸਾਈਡ ਬਣਦੀ ਹੈ। ਇਸ ਤਰ੍ਹਾਂ ਇਸ ਸੀਲ ਬੋਤਲ ਦੇ ਅੰਦਰ ਪਲਾਂਟ ਨੂੰ ਰੀਸਾਈਕਲ ਨਿਊਟ੍ਰੀਐਂਟਸ, ਰੀਸਾਈਕਲ ਕਾਰਬਨ ਡਾਈਆਕਸਾਈਡ
ਅਤੇ ਰੀਸਾਈਕਲ ਵਾਟਰ ਮਿਲ ਜਾਂਦਾ ਹੈ। ਇਸ ਕਾਰਨ ਹੀ ਇਹ ਪਲਾਂਟ ਇਸ ਸੀਲ ਬੋਤਲ ਦੇ ਅੰਦਰ ਸਾਲਾਂ ਤੱਕ ਜਿੰਦਾ ਹੈ। ਇਸ ਪਲਾਂਟ ਨੇ ਸੀਲ ਗਲਾਸ ਬੋਤਲ ਦੇ ਅੰਦਰ ਆਪਣੇ ਲਈ ਸੈਲਫ ਇਕੋਸਿਸਟਮ ਤਿਆਰ ਕਰ ਲਿਆ ਹੈ। ਦੋਸਤੋ, ਵੀਡੀਓ ਦੇਖਣ ਲਈ ਥੈਂਕ ਯੂ ਵੈਰੀ ਮੱਚ। ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਸ਼ਾਨਦਾਰ ਵੀਡੀਓ ਵਿੱਚ।